ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਆਪਾਂ ਇਸ ਚੈਨਲ ਦੇ ਉੱਪਰ ਨੀਡਲ ਸਟਿਚਸ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਸੂਈ ਦੇ ਸਾਰੇ ਟਾਂਕਿਆਂ ਬਾਰੇ ਆਪਾਂ ਦੱਸਦੇ ਹਾਂ। ਬਹੁਤ ਸਾਰੀਆਂ ਵੀਡੀਓ ਆਪਾਂ ਪਹਿਲਾਂ ਪਾ ਚੁੱਕੇ ਹਾਂ, ਅੱਗੇ ਵੀ ਪਾਉਂਦੇ ਰਹਾਂਗੇ। ਜੇ ਤੁਹਾਨੂੰ ਸੂਈ ਦੀ ਕਢਾਈ ਜਾਂ ਮਸ਼ੀਨ ਦੀ ਕਢਾਈ, ਆਰੀ ਦੀ ਕਢਾਈ ਅਤੇ ਪੇਂਟਿੰਗ ਸਿੱਖਣ ਵਾਸਤੇ ਤੁਹਾਨੂੰ ਇੰਟਰਸਟ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਅੱਜ ਆਪਾਂ ਨੇ ਹਿਰਨ ਡਰੋ ਕਰ ਰੱਖੀ ਆ ਅਤੇ ਆਪਾਂ ਤੁਹਾਨੂੰ ਕੋਰਲ ਸਟਿਚ ਬਣਾਉਣੀ ਸਿਖਾਵਾਂਗੇ। ਉਸ ਦੇ ਵਾਸਤੇ ਤੁਸੀਂ ਵੀਡੀਓ ਨੂੰ ਦੇਖਿਓ ਧਿਆਨ ਨਾਲ। ਆਪਾਂ ਛੋਟਾ ਜਿਹਾ ਟਾਂਕਾ ਭਰ ਕੇ ਸੂਈ ਦੇ ਵਲ ਪਾ ਕੇ ਧਾਗਾ ਅੱਗੋਂ ਦੀ ਕਰ ਲੈਣਾ ਅਤੇ ਸੂਈ ਨੂੰ ਬਾਹਰ ਕੱਢ ਲੈਣਾ। ਇਹ ਛੋਟੀਆਂ ਛੋਟੀਆਂ ਗੱਠਾਂ ਜਿਹੀਆਂ ਬਣ ਜਾਂਦੀਆਂ ਨੇ ਅਤੇ ਇਸ ਦੇ ਨਾਲ ਆਪਾਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਡਿਜ਼ਾਇਨ ਰੈਡੀ ਕਰ ਸਕਦੇ ਹਾਂ। ਇਸ ਤਰੀਕੇ ਨਾਲ ਆਪਾਂ ਜੋ ਸੂਈ ਨੂੰ ਬਾਹਰ ਕੱਢ ਕੇ ਛੋਟਾ ਜਿਹਾ ਟਾਂਕਾ ਲੈ ਲੈਣਾ ਅਤੇ ਧਾਗੇ ਨੂੰ ਸੂਈ ਦੇ ਪਰਲੇ ਪਾਸੋਂ ਦੀ ਲਿਆ ਕੇ ਵਲ ਪਾ ਕੇ ਬਾਹਰ ਕੱਢਣਾ। ਜੋ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਸਮਝ ਆ ਜੂ ਚੰਗੀ ਤਰ੍ਹਾਂ। ਅੱਗੇ ਆਪਾਂ ਆਰੀ ਦੀਆਂ ਵੀਡੀਓ ਲੈ ਕੇ ਆਵਾਂਗੇ। ਜੇ ਤੁਸੀਂ ਸਿੱਖਣਾ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।